मॉर्निंग स्लाइड मिति 28 अक्तूबर 2021 दिन वीरवार थर्सडे THURSDAY थर्सडे। बच्चों अज नैस ਦੇ ਟੈਸਟ ਲਈ ਸਾਡੇ ਕੋਲ 15 ਦਿਨ ਬਾਕੀ ਹਨ। ਆਓ ਦੇਖਦੇ ਹਾਂ ਅੱਜ ਦਾ ਵਿਚਾਰ। ਅੱਜ ਦਾ ਵਿਚਾਰ ਹੈ ਏਕੇ ਵਿੱਚ ਬਰਕਤ ਹੈ। ਬੱਚਿਓ ਏਕੇ ਦਾ ਮਤਲਬ ਵੀ ਇਕੱਠ। ਸਾਨੂੰ ਹਮੇਸ਼ਾ ਇਕੱਠੇ ਰਹਿਣਾ ਚਾਹੀਦਾ ਹੈ ਅਤੇ ਇੱਕ ਦੂਜੇ ਦੀ ਲੋੜ ਪੈਣ 'ਤੇ ਮਦਦ ਕਰਨੀ ਚਾਹੀਦੀ ਹੈ। ਕਦੇ ਵੀ ਨਹੀਂ ਇਹ ਸੋਚਣਾ ਚਾਹੀਦਾ ਕਿ ਮੈਂ ਇਕੱਲਾ ਹੀ ਬਹੁਤ ਹਾਂ ਅਤੇ ਸਾਰੇ ਕੰਮ ਮੈਂ ਇਕੱਲਾ ਹੀ ਕਰ ਸਕਦਾ ਹਾਂ। ਸਾਨੂੰ ਹਮੇਸ਼ਾ ਇਕੱਠ ਵਿੱਚ ਰਹਿਣਾ ਚਾਹੀਦਾ ਹੈ, ਇਕੱਠੇ ਰਹਿਣਾ ਚਾਹੀਦਾ ਹੈ, ਰਲ ਮਿਲ ਕੇ ਰਹਿਣਾ ਚਾਹੀਦਾ ਹੈ। ਗਿਆਨ ਵਿਗਿਆਨ। ਭਾਰਤ ਦਾ ਸਭ ਤੋਂ ਵੱਧ ਬੱਸੋਂ ਵਾਲਾ ਸ਼ਹਿਰ ਕਿਹੜਾ ਹੈ? ਬੱਚਿਓ ਭਾਰਤ ਦਾ ਸਭ ਤੋਂ ਵੱਧ ਬੱਸੋਂ ਵਾਲਾ ਸ਼ਹਿਰ ਮੁੰਬਈ ਹੈ। ਭਾਰਤ ਦੇ ਕਿਸ ਸ਼ਹਿਰ ਨੂੰ ਹਿੰਦੁਸਤਾਨ ਦਾ ਦਿਲ ਕਿਹਾ ਜਾਂਦਾ ਹੈ? ਭਾਰਤ ਦੇ ਦਿੱਲੀ ਸ਼ਹਿਰ ਨੂੰ ਹਿੰਦੁਸਤਾਨ ਦਾ ਦਿਲ ਕਿਹਾ ਜਾਂਦਾ ਹੈ। ਪੰਜਾਬ ਦੀ ਸਾਖਰਤਾ ਪ੍ਰਤੀਸ਼ਤ ਕਿੰਨੀ ਹੈ? ਬੱਚਿਓ ਇਹਦਾ ਮਤਲਬ ਆ ਵੀ ਪੰਜਾਬ ਦੇ ਲੋਕੀ ਕਿੰਨੇ ਕੁ ਲੋਕੀ ਜਿਹੜੇ ਪੜ੍ਹੇ ਲਿਖੇ ਹਨ। ਪੰਜਾਬ ਦੀ ਸਾਖਰਤਾ ਪ੍ਰਤੀਸ਼ਤ ਜਿਹੜੀ ਆ ਉਹ ਹੈ ਜੀ 75.84। ਕਿੰਨੀ ਆ ਬੱਚਿਓ? 75.84। ਸਾਡੇ ਰਾਸ਼ਟਰੀ ਝੰਡੇ ਦੀ ਉੱਪਰਲੀ ਪੱਟੀ ਦਾ ਰੰਗ ਕਿਹੜਾ ਹੈ? ਬੱਚਿਓ ਸਾਡੇ ਰਾਸ਼ਟਰੀ ਝੰਡੇ ਵਿੱਚ 3 ਰੰਗ ਦੀਆਂ ਪੱਟੀਆਂ ਦਿੱਤੀਆਂ ਗਈਆਂ ਹਨ। ਸਭ ਨੂੰ ਉੱਪਰ ਕਿਹੜੀ ਪੱਟੀ ਹੁੰਦੀ ਆ ਉਹ ਤੁਸੀਂ ਦੇਖਣੀ ਹੈ। ਬੱਚਿਓ ਸਭ ਨੂੰ ਉੱਪਰਲੀ ਪੱਟੀ ਜਿਹੜੀ ਹੁੰਦੀ ਆ ਉਹ ਹੁੰਦੀ ਹੈ ਕੇਸਰੀ ਰੰਗ ਦੀ। ਚੱਕਰ ਦੇ ਕਿੰਨੇ ਕੇਂਦਰ ਹੁੰਦੇ ਹਨ? ਬੱਚਿਓ ਜਿਹੜਾ ਚੱਕਰ ਹੁੰਦਾ ਉਹਦਾ ਕਿੰਨੇ ਕੇਂਦਰ ਜਾਂ ਸੈਂਟਰ ਪੁਆਇੰਟ ਹੁੰਦੇ ਹਨ? ਬੱਚਿਓ ਉਹ ਹੁੰਦਾ ਆ 1। ਆਓ ਬੁੱਝੀਏ ਜਾਂ ਅੱਜ ਦੀ ਬੁਝਾਰਤ। ਚੱਪਾ ਘੁਲੱਕੜ ਤਰਖਾਣ ਦੇ ਹੱਥ, ਚਰਖਾ ਘੜਿਆ 360, ਅਜੇ ਵੀ ਲੱਕੜ ਤਰਖਾਣ ਦੇ ਹੱਥ। ਬੱਚਿਓ ਇੱਕ ਵਾਰ ਫਿਰ। ਚੱਪਾ ਘੁਲੱਕੜ ਤਰਖਾਣ ਦੇ ਹੱਥ, ਚਰਖਾ ਘੜਿਆ 360, ਅਜੇ ਵੀ ਲੱਕੜ ਤਰਖਾਣ ਦੇ ਹੱਥ। ਬੱਚਿਓ ਇਸ ਬੁਝਾਰਤ ਦਾ ਜਿਹੜਾ ਸਹੀ ਆਨਸਰ ਹੈ ਉਹ ਹੈ ਤੇਸਾ। ਬੱਚਿਓ ਤੇਸਾ ਕੀ ਆ? ਇਹ ਇੱਕ ਤਰਖਾਣ ਦੇ ਕੰਮ ਦੇ ਵਿੱਚ ਵਰਤਿਆ ਜਾਣ ਵਾਲਾ ਔਜ਼ਾਰ ਹੈ। ਵਰਡਸ ਫਾਰ ਪ੍ਰੈਕਟਿਸ। ਅੱਜ ਦੇ ਅੰਗਰੇਜ਼ੀ ਦੇ ਸ਼ਬਦ। ਫਸਟ ਵਰਡ ਇਜ਼ ਨੇਚਰ। NATURE। nature. Nature means ਕੁਦਰਤ। Second word stars. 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 Stars mean ਤਾਰੇ। Third word is cloud. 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 Cloud mean ਬੱਦਲ। Fourth word is moon. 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 moon means chandrama. Fifth word is rainbow. RAINBOW. rainbow means ਸਤਰੰਗੀ ਪੀਂਗ। ਬੱਚਿਓ ਇਹ ਸੀ ਤੁਹਾਡੀ ਅੱਜ ਦੀ ਮਾਰਨਿੰਗ ਸਲਾਈਡ। ਆਸ ਕਰਦਾ ਹਾਂ ਕਿ ਤੁਸੀਂ ਇਸ ਵਿੱਚੋਂ ਬਹੁਤ ਕੁਝ ਸਿੱਖੋਗੇ ਅਤੇ ਇਸ ਨੂੰ ਰਿਵਾਈਜ਼ ਵੀ ਕਰੋਗੇ। ਥੈਂਕ ਯੂ ਬੇਟਾ ਜੀ।